بسم الله الرحمن اللهم كل وليك الحجة ابن الحسن صلواتك عليه وعلى آبائه في هذه الساعة وفي كل ساعة من سعد الليل والنهار ولي وحافظ وقائد ومناصر ودليل من نتا تسكنه ورزقا تنبت متعه فيها طويلا يا رب محمد وال محمد حاضرین مجلس تے صغیرہ کبیرہ گناہ معاف فرما سارے والدین دے گناہ معاف فرما سارے مرحومین دے گناہ معاف فرما بھائی عامر دے خاندان دے جتنے مرحومین اس دنیا تو تر گئے درجات بلند فرما کربلا والے اندر سایہ نہیں ہے قبروں تے قائم ہو دین فرما عزادار اور عزاداری دی حفاظت فرما شیعت دی حفاظت فرما ماتمیاں دی زندگی دراز فرما واجب سمجھ کے بلند آواز نال آمین اکسو سارے پردے والے وارث قائم دا جل ظہور فرما اللہم صلی علی محمد اے دے سامنے نعرہ تکبیر نعرہ رسالت کلیجے دی طاقت نال نجف دیاں دیواراں تک صدا جاوے حیدری حسینیت یزیدیت اہل بیت دے دشمن تلانت بطول دے دشمن تلانت بطول دے بابے دے دشمن تلانت باواز بلند صلوات مجلس دی قبولیت واسطے ایسی صلوات پڑھو وارث میرے اور تیرے تے راضی ہو دوت اترائے میں پڑھنا ہی چکے چھبی رجب میرے تو پہلے سیدزادہ بہت بڑے باپ نے عظیم پتر غیر سید تے سادات دا احترام کرنا واجب ہو گیا پھر میری برادری دی مجلس سے مہربانی ہون دی حیثیت نال سید بچہ ہوئے پیو جتنا احترام کرو بچی ہوئے ماں جتنا احترام چھتی ہجری بادشاہ علی دی زہری خلافت تیری توجہ ہوئی میں وسط ویلے دی گل تیرا ذہن باز آ رہے چوسی وسط ویلے دی چونکہ نو بھراواں دیاں بے کفن لاشاں ہاتھ رج گئے بل ہوئے این گزری ہے جی میں لگ دئی کچھ مزدور بھرا مر جاوے چالی دین بھین رو دیئے خاندان دیاں بزرگ رشتے دار ہوتا تسلی دے کے چپ کریں دیاں علی دی دھیے نے گزری ہے جی لگتا ہی کچھ نہیں ون کے رونی کچھ اے مشائب چلو اور بھی کوئی ایک دو ڈیوٹی مالکاں دی میں بے گرسا جتنے بیٹھے ہو فطرت تقاضا انسان تھک ویندے وسائی ون کردا جڑے بیٹھے ہو اگر تو سارے ہاں دی توجہ ہوئی مسلط لفظ یاد آسن تیری اک وضو کر یہ مسائب جڑا میں پڑھ رہے ہیں جڑیاں کنات دے اندر پردے چ میری ماماں سیدزادیاں تشریف فرمائے اے انہاں دے حصے دی شطر ہے حسرت کیتی اس میں کو دھی وستا دیکھے خط لکھی اس پہلی دفعہ ماما لے شوار ہو کے اٹھارہ بھراواں دی بھین کوفے چاہیے اے میری سین دا پہلا سفر ہے بلا ہو گئے دھیان دے پردے ہم نہیں چرچا حسین دی مارا دی ہوئے بازار بند کرائے اس چوکنچ کناتا لوائیں اس ایک ایک دا در کھڑکا کے ودا دے کوئی بچہ میں کو گلی چھ نظر نہ آوے میں یو دھی میں کو ملن پیان دیئے جیڑی ماں دے اہلے تے بہ کے میں پیو نہ دے بلین دی گئے تفر جا جی جتنے سید تشریف فرماؤ میں غیر سیدہ
شہر تو باہر آ کے استقبال کی تس حسن علی دا معمل بٹھایا کھلن مگسیاں لے علی دو زانو مٹی تے بیٹھے جی میں نمازی تشہد وچ پڑھ رہے آلیا تیرا لہن کوفے دی تاریخ پہ بڑھ دی ہے تیرے بابے دی حسرت ہے پہلا قدم میرے زانو پہ رکھ بلا بلا حسین دی ماں راضی ہوئے امام بابے دا حکم من کے زانو پہ پیر رکھس لے کھڑی ہے گل فطری کرنا چاہتا اولاد والے بندے مجلس بیٹھے بھائی جان پتر پیو نال گلاں کر دین دھیاں بلیندیاں گھٹیں دھیاں فقط پیو دا چہرہ ویکھ حکم من کے تڑی ہائے نکل گئی ہے چٹی داڑی ہے چٹا سارے چاچا جی میں نردا نال تسا ہائے کیتی ہے سارے دی اکھیں چانسو آ گئے لائے کے امام بابے دا چہرہ ڈٹھس علی دی داڑی ہجو نال پسی ہوئی شرما والی دھی پیا لیے آپ حکم دیتے جو میرے زانو تے پیر رکھ امام بابا میں تیرا حکم نہیں میں زانو تے پیر رکھ کے لتیاں رونا کیوں ہے فرمایا تیرے لہن کو نہیں رونا وقت پہ روئیں دے آج شہزادی بن کے لتھی کل قیدن بن کے لاس بلا ہوئے ہائے کر کے رو منا لے میں نو کر میں نو کر بلا ہوئے سارے اندھی توجہ ہو گئی میں نو کر میں نو کر میں نو کر بھائی جان ہر عزادار دو میں نو کر آج شہزادی بن کے لتھی کل قیدن بن کے لاسے جڑے دیاں دے پیو مجل میں نو کرم بھائی جان بھلا ہوئے حسین دی ماں راضی ہوئے بھائی جان ہاتھ بن کے پیادن رضوان آج معمل بیٹھا ہے تلتھی بھائی جان اے ہر عزادار تے دل قبر حسین ذاکر کوئی گل کر دے ذہن کی تھائیں لگا ویندہ جدا یارم کو گزری ہے تو اٹھ بیٹھے نہ بدھے ہوئے ہتھا نال اٹھ کو جانے ماں حسین دی راضی ہوئے بڑی روحانیت ہے مالے کان صاحبان دا خرچ خراجات خلوص عبادت دے شمار فرماوے جڑے بزرگ بیٹھے ہوں دین لائے کٹورے چند قدم چاہ کے رک گئے آکھے نے جڑے ہن زوار بیٹھے ہو اے باب ساتھ دیں اے کوفے دا مین دروازہ ہے میری سین چپ رہی بازار ٹورن فرمایا اے صدر بازار ہے چٹا دیں ہوئے شریف دھیاں لے کے اس بازار چو گزر نہیں سکتے چند قدم تر کے فرمائے نے اے جامع مسجد نال تری پیکی گلی ہے تاری ہائے نکلی ہے ٹھڈا سا بھر کے بول پئی بابا پردیس اچ بازار چوک گلیاں دے تارو پیو پترن کریں دے میں تیری دھی ہاں امام فرمائے آلیا جدہ پتر نو سن تو میں دا پتر بن کے بازار اچ آ سن اے معرفت دی ہائے اے معرفت درو من جڑے تیرے رخساراں تے آنسو ہے اور آنسو اتنا قیمتی ہے جہنم میں سٹیا ونے جہنم دی اگ بجھ جاوے راتی پہنچی مجالس المنتظرین پنجویں جلد 4000 درخواست امیر دے قدمے چاہی ہر دی تحریر ایک آئی سنے تیری دھی تک وسطہ دیکھن آئیے جتنے دی کوفے دی شہزادی بن کے راسی بلا اجرت اثر تیری دھی دی نوکری کرے سن مولا درخواستہ دی تعداد ویکھ کے اجب کھلیاں نہیں رو پے حق بن کے دین مولا تیری خوشی چاندیاں سے رونے کیوں فرمائے تیری تعداد زیادہ ہے میری زینب رشک دی ایک ایک کر کے میری دھی نو ملو میری دھی دا دل گھبرا نہ جاوے اکو یا علی کوفہ تیری سائی آئی 4000 عورت آئی آئی نوکری واسطے برداشت نہ میں کریں دا ہوں ایلے نجف کی میں گزری ہو سیا جدا سوالت دی بھیڑ آئی تیری دھی دے سر تے چادر کوئے نہ آئی کمینی عورتاں بکواس کر کے آدھیاں پتھر مارو علی دی ودی دھی زینب آلیہ بطول آئی درس الہیہ دی تعلیم یافت آئی انہا جڑیاں نوکری واسطے آئیاں انہا کو شاگردہ بنائے ساریاں پیاریاں لگیاں
ਇੱਕ ਬਹੁਤ ਪਿਆਰੀ ਲੱਗੀ ਸੀ ਜਿਹਦਾ ਨਾਂ ਸ਼ਰੀਨ ਹੈ। ਹਰ ਬੰਦੇ ਦਾ ਜ਼ਹਿਨ ਬਾਜ਼ਾਰ ਉਸੇ ਮੈਂ ਫਿਰ ਬੈਠ ਕੇ ਸੀ। ਇੱਕ ਮਿੰਨਤ ਕਰੇ ਨਾ, ਬੜਾ ਪਰਦੇ ਦਾ ਇੰਤਜ਼ਾਮ ਹੈ, ਜਿਹੜੀਆਂ ਕਨਾਤ ਦੇ ਅੰਦਰ ਮੇਰੀਆਂ ਮਾਵਾਂ ਭੈਣਾਂ ਸੈਯਦਾਦੀਆਂ ਆਈਆਂ ਬੈਠੀਆਂ, ਕਿਉਂਕਿ ਮੈਂ ਪੜ੍ਹ ਰਿਹਾ ਬਾਜ਼ਾਰ। ਮੈਂ ਮਿੰਨਤ ਕਰ ਲਵਾਂ ਜਿਹੜੀਆਂ ਜ਼ਹਰਾ ਦੀਆਂ ਕਨੀਜ਼ ਆਈਆਂ ਬੈਠੀਆਂ, ਇਸ ਮਜਲਸ ਦਾ ਬਾਨੀ ਹੈ ਰਾਤ ਰੋਣ ਵਾਲਾ ਪਰਦੇ 'ਚ। ਜੇ ਕੋਈ ਰਾਤ ਰੋਂਦੇ 1250 ਸਾਲ ਹੋ ਗਏ। ਇਹ ਖਾਨਾ ਤਾਂ ਜ਼ਹਿਰੀ ਤੌਰ 'ਤੇ ਇਹ ਤਮਾਮ ਕੀਤਾ, ਮਾਲਿਕ ਦੀ ਲੱਗੀ ਹੋਈ ਡਿਊਟੀ ਤੁਹਾਡੀ ਸੁਣਨ ਦੀ, ਮੇਰੀ ਪੜ੍ਹਨ ਦੀ। ਜਿਹੜਾ ਹੁਸੈਨ ਦੀ ਮਜਲਸ 'ਚ ਆਈਆਂ ਕਰੋ, ਨਵੇਂ ਕੱਪੜੇ ਪਾ ਕੇ ਨਾ ਆਈਆਂ, ਦੋਈ ਮਿੰਨਤ ਬਗੈਰ ਬੁਰਕੇ ਦੇ ਨਾ ਆਈਆਂ ਕਰੋ, ਤ੍ਰੀ ਮਿੰਨਤ ਨੇ ਸੋਨੇ ਦੇ ਜ਼ੇਵਰ ਪਾ ਕੇ ਨਾ ਆਈਆਂ। ਪਹਿਲਾਂ ਉਹ ਜਿਹਨਾਂ ਦਰਦਾਂ ਨਾਲ ਹਾਇ ਕੀਤੀ ਹੈ, ਕਨਾਤ ਦੇ ਅੰਦਰ ਆਈ ਬੈਠੀ ਆਉਂਦੀ ਹੈ, ਜੇ ਸ਼ਾਮ 'ਚ ਲੋਹੇ ਦੇ ਜ਼ੇਵਰ, ਜਿਹੜਾ ਜ਼ੇਵਰ ਤਪ ਵੈਂਦੇ ਅੱਲਾ ਦੀ ਇਹ ਸਜਾਦ ਪਾਣੀ ਲਾਇਆ ਮਾਂ ਮਰਨ ਵਾਲੀ। ਪਹਿਲਾਂ ਹੋਵੇ ਮਾਤਮ ਕਰਕੇ ਰੋਣ ਵਾਲੇ, ਤੁਸੀਂ ਹਾਏ ਕਰਦੇ ਹੋ, ਗਿਰੀਆ ਕਰਦੇ ਹੋ, ਮਾਤਮ ਕਰਦੇ ਹੋ, ਖੁਸ਼ਾਮਦ ਨਹੀਂ। ਅੱਬਾਸ ਦੇ ਇਲਮਾਂ ਦੀ ਕਸਮ ਹੈ, ਹੁਸੈਨ ਦੀ ਜ਼ਖਮੀ ਕੰਨਾਂ ਵਾਲੀ ਧੀ ਪੁੱਛਦੀ ਹੈ, ਪੁੱਪੀ ਅੰਮਾ ਸਾਡਾ ਕੀ ਲੱਗਦਾ? ਉਹ ਜਿਹੜਾ ਮਾਤਮ ਕਰਕੇ ਬੈਠਾ ਰਹਿੰਦਾ, ਸਕੀਨਾ ਇਹ ਤੇਰੇ ਬਾਬੇ ਦਾ ਜ਼ਾਦਾਰ ਹੈ। ਅੰਮਾ ਉਸ ਵੇਲੇ ਕਿੱਥੇ ਆਈ ਜਿਹੜੇ ਬਾਬਾ ਤਸਾ ਮਰਿੰਦਰ, ਮੈਂ ਕੁਰਾਨ ਚਾਹ ਚਾਹ ਕੇ ਦਰੋਈਆਂ ਦੇਂਦੀ ਰਹੀ। ਨਾਮ ਸ਼ਰੀਨ ਬੀਬੀ ਕੋ ਬੜੀ ਪਿਆਰੀ ਲੱਗੀ। ਇਹ ਇਹਨਾਂ ਸ਼ਾਗਿਰਦ ਆਏ, ਇੱਕ ਸ਼ਾਗਿਰਦ ਆਏ, ਇੱਕ ਸੈਨ ਫਰਮਾਇਆ ਤੂੰ ਦਰਸ ਦੇ ਵਕਤ ਤੋਂ ਪਹਿਲੇ ਆਈ ਕਰ, ਪਹਿਲੇ ਆਵਿਆ, ਸੈਨ ਰਾਜ ਦੀਆਂ ਗੱਲਾਂ ਕਰਿਆ, ਬਈਆਂ ਸ਼ਾਗਿਰਦਾਂ ਆਵੇਂ ਨਾ। ਅੱਛਾ ਰੋਂਦੀ ਆਈ ਬੀਬੀ ਗੱਲ ਜਿਤਨੇ ਪਰਦੇ 'ਚ ਕਰਿਆ, ਇਹਦੇ ਆਸੂ ਰੁਖਸਾਰਾਂ 'ਤੇ ਆਵੇ। ਬੀਬੀ ਕੁਰਾਨ ਭਲਾ ਹੋਵੇ, ਔਲਾਦ ਦੀ ਜ਼ਿੰਦਗੀ ਹੋਵੇ, ਬੀਬੀ ਬਈਆਂ ਸ਼ਾਗਿਰਦਾਂ ਨੂੰ ਕੁਰਾਨ ਪੜ੍ਹਾਵੇ ਆ, ਤਾਂ ਇਹ ਬਹਿ ਕੇ ਸੈਨ ਦਾ ਕੀਦਤ ਨਾਲ ਚਿਹਰਾ ਵੇਖੇ। ਦਰਸ ਦਾ ਵਕਤ ਖਤਮ ਹੋਵਿਆ, ਕਨੀਜ਼ਾਂ ਘਰ ਤੋਂ ਚੁਣੇ ਨਾ, ਸ਼ਰੀਨ ਚੁਣਨ ਲੱਗਿਆ। ਬੀਬੀ ਦਮ ਨਾ ਕਿਆ ਕਿਆ, ਇੱਕ ਲਾਜ਼ਾ ਬਹਿ ਮੇਰੀ ਹਸਰਤ ਨਹੀਂ। ਇਹ ਉਹ ਖੁਸ਼ਕਿਸਮਤ ਹੈ ਅਲੀ ਦੇ ਵਿਹੜੇ ਜਵਾਨ ਹੋਈ, 36 ਹਿਜਰੀ ਔਰ 40 ਹਿਜਰੀ ਦੇ ਦਰਮਿਆਨ ਅਲੀ ਦੇ ਵਿਹੜੇ 'ਚ ਇਹਦੀ ਸ਼ਾਦੀ ਹੋਈ। ਜਿਹਦੇ ਨਾਲ ਸ਼ਾਦੀ ਹੋਈ ਉਹ ਮੂਸਲ ਦੇ ਰਹਿਣ ਵਾਲੇ ਹੁਸੈਨ ਬਾਦਸ਼ਾਹ ਦਾ ਨੌਕਰ ਹੈ, ਜਿਹਦਾ ਨਾਮ ਉਜ਼ੈਰ ਹੈ। ਪਰ ਮੂਸਲ ਨੇ 36 ਸ਼ਹਿਰਾਂ 'ਚ ਇੱਕ ਸ਼ਹਿਰ ਹੈ ਜਿੱਥੋਂ ਮੇਰੀ ਸੈਣ ਚਾਦਰ ਮੰਗਦੀ ਗਈ। ਪਰ ਮਾਤਮੀਓ ਜਦੋਂ ਕੈਦਾਂ ਨਿਭਾ ਕੇ ਸੈਣ ਵਤਨ 'ਤੇ ਵੱਲੀ ਹੈ ਨਾ, ਅਤੇ ਮਦੀਨੇ ਦੀਆਂ ਬਸਤੀਆਂ ਪੁੱਛਿਆ, ਬੀਬੀ ਬੜਾ ਤੇਰਾ ਨੁਕਸਾਨ ਹੋਇਆ, ਭਿਰਾ ਮਾਰੇ, ਪੁੱਤਰ ਮਾਰੇ, ਚਾਦਰ ਲੁੱਟੀ, ਕੈਦ ਹੋਈਓ, 36 ਬਾਜ਼ਾਰਾਂ 'ਚ ਗਈਓ। ਬੀਬੀ ਸ਼ਾਮ ਦੇ ਅਮਨ ਨਹੀਂ ਬਹਿਉਣੀ, ਇਹ ਦੱਸਾਂ ਢੇਰ ਤਕਲੀਫ ਕਿੱਥੋਂ ਹੋਈ ਹੈ? ਬੀਬੀ ਆਖਾਂ ਮੂਸਲ, ਬੀਬੀ ਅਸਾਂ ਤਾਂ ਸੁਣੇ ਸ਼ਾਮ ਔਖੀ ਆਈ। ਸਹਿਣਾ ਦੀ ਮੂਸਲ 'ਚ ਮੇਰੇ ਜਾਣ ਵਾਲਿਆਂ ਦੀ ਤਾਦਾਦ ਜ਼ਿਆਦਾ ਆਈ। ਜਦੋਂ ਮੈਂ ਮੂਸਲ ਪਹੁੰਚੀਆਂ, ਮੇਰੇ ਕੋਲ ਔਰਤਾਂ ਪੁੱਛਦੀਆਂ, ਜੇ ਤੂੰ ਜ਼ੈਨਬ ਏ ਤੇਰੇ ਅਕਬਰ ਦੀ ਬਾਰਾਤ ਕਿੱਥੇ? ਮਰਹਬਾ ਮਰਹਬਾ, ਅਲੀ ਦੀਆਂ ਧੀਆਂ ਹਾਏ ਕਬੂਲ ਕਰੇ, ਮਾਂ ਹੁਸੈਨ ਦੀ ਤੇਰੀ ਹਾਏ ਕਬੂਲ, ਮੈਂ ਨੌਕਰ ਹਾਂ ਤੇਰੀਆਂ ਧੀਆਂ ਦੇ ਪਰਦੇ ਹੋਵਾਂ। ਬਾਈ ਜਾਨ, ਸ਼ਾਦੀ ਦਾ ਦਿਨ ਮੁਕਰਰ ਹੋ ਗਿਆ, ਰੁਖਤੀ ਤੋਂ ਇੱਕ ਦਿਨ ਪਹਿਲੇ ਸ਼ਾਗਿਰਦ ਦਾ ਇਤਲਾਹ ਦਿੱਤੀ, ਬੀਬੀ ਸ਼ਰੀਨ ਦੀ ਕੱਲ੍ਹ ਸ਼ਾਦੀ ਹੈ, ਉਹਦੀਆਂ ਅੱਖਾਂ ਸਾਵਣ ਦੇ ਬੱਦਲ ਹੈ। ਬਾਈ ਜਾਨ, ਹੱਥ ਰੰਗੀਨ ਹੋਵੇ ਤਾਂ ਚਿਹਰੇ 'ਤੇ ਖੁਸ਼ੀ ਦਾ ਆਲਮ ਹੁੰਦਾ, ਬੀਬੀ ਹੱਥ ਰੰਗੀਨ ਹੈ, ਅੱਖਾਂ ਸਾਵਣ ਦੇ ਬੱਦਲ ਹਨ। ਬੀਬੀ ਅਦੀ ਕੱਖ ਰੋਵੇ ਨਹੀਂ, ਅਲੈਦਾ ਹੁਜਰੇ, ਸਹਿਣ ਦਾ ਹੁਕਮ, ਪਰਦੇ ਦਾ ਮੁਕੰਮਲ ਇੰਤਜ਼ਾਮ, ਜਿਵੇਂ ਨਮਾਜ਼ੀ ਤਸ਼ਹੁਦਿਤ ਬੰਦ ਹੈ। ਬੀਬੀ ਅਦੀ ਰੋ ਨਹੀਂ, ਸਰ ਚਾ ਮੈਂ ਇੱਧਰ ਵੇਖ, ਮੈਂ ਜ਼ੈਨਬ ਹਾਂ। ਆਖਰੀ ਬੰਦੇ ਤੱਕ ਹਰ ਚਿਹਰੇ 'ਤੇ ਮੇਰੀ ਨਿਗਾਹ ਹੈ, ਹਰ ਬੰਦੇ ਦੀਆਂ ਅੱਖਾਂ ਪੁਰਨਾਮੇ, ਮੈਂ ਜ਼ੈਨਬ ਹਾਂ, ਮੈਂ ਅਲੀ ਦੀ ਧੀ ਹਾਂ, ਮੈਂ 18 ਭਰਾਵਾਂ ਦੀ ਭੈਣ ਹਾਂ, ਤੇਰੀ ਕਿਤਨੀ ਤਵੱਜੋ ਹੈ, ਮੈਂ ਗਾਜ਼ੀ ਦੀ ਸੈਣ ਹਾਂ, ਮੈਂ ਵਿਹੜੇ ਚੁਰਾਂ, ਅੱਬਾਸ ਨੌਕਰ ਬਣ ਕੇ ਮੇਰੀ ਤਾਜ਼ੀਮ 'ਚ ਉੱਠ ਖਲੋਂਦਾ। ਬੀਬੀ ਆਪਣੇ ਮਾਣ ਦੁਹਰਾ ਕੇ ਰੋ ਪਈ, ਇਹ ਇੱਕ ਇਸ਼ਾਰਾ ਹੈ ਸ਼ਰੀਨ ਹੱਥ ਬੰਦੇ। ਬੀਬੀ ਇਹ ਪਹੇਲੀ ਹੈ ਬੁਝਾਰਾ 'ਤੇ, ਤੇਰੀਆਂ ਅੱਖਾਂ 'ਚ ਆਸੂ ਆ ਗਏ। ਬੀਬੀ ਮੈਂ ਕੋਈ ਹਿਜਰ ਰਵਾਏ, ਮੈਂ ਤੁਹਾਨੂੰ ਗਮਗੀਨ ਨਹੀਂ ਕਰਨਾ ਚਾਹੁੰਦੀ, ਮੈਂ ਜਾਣਦੀ ਹਾਂ ਤੁਹਾਨੂੰ ਅਲੀ ਬਾਦਸ਼ਾਹ ਦੀ ਧੀ ਹੋ, ਹਸਨ ਦੀ, ਹੁਸੈਨ ਦੀ ਭੈਣ ਹੈ, ਗਾਜ਼ੀ ਦੀ ਸ਼ੈਣ ਹੈ, ਮਾਣ ਯਾਦ ਕਰਕੇ ਰੋਣੀ ਕਿਉਂ ਹੈ? ਬੀਬੀ ਆਖੇ ਤੈ ਕੁਰਾਨ ਦਾ ਡਿੱਠਾ, ਕੁਰਾਨ ਦਾ ਫੈਸਲਾ ਡਿੱਠਾ, ਉਸ ਅੱਲਾ ਮਖਲੂਕ ਵਾਸਤੇ ਇੱਕ ਮੌਸਮ ਨਹੀਂ ਬਣਾਇਆ, ਉਹ ਚਾਹਵੇ ਇੱਕ ਪਾਲੇ 'ਚ ਅਮੀਰ ਗਰੀਬ ਹੋ ਜਾਵੇ, ਗਰੀਬ
امیر ہو جاوے. بی بی پہیلی ہے بجھارت ہے سینا دی, اگر اے پہیلی تے بجھارت لگ دی گئی نا توات میرے سر تو چادر لہا. بی بی میڈی کے جو رہا جو غازی دی سین دے سر تو چادر لہا. بی بی ادھی چھڑی چادر نہ لہا, میرے وال کھول کھلے والا نال میرا چہرہ پہچان. بی بی قیامت آ سکتی ہے میں تیرے چہرے تو نہیں بھول سکتی. بھلا ہو گئی یار حسین دی ماں تیرے تراسی ہو گئی. قیامت آ سکتی ہے میں تیرے چہرے تو نہیں بھول سکتی. بی بی ادھی وقت بدل دے رہن دے, حالات بدل دے رہن دے, کھلے ہوئے والا نال چہرہ اس تو پہچان ہو سکتا ہے. تقدیر زینب نو تیرے شہر چلایا ہوئے, تیرے شہر دیاں بستیاں مینو پتھر پہ مرے دیاں, تو میں کو بھول کے پتھر نہ مارے. اے گھبرا گئی سینا دیا تے کو تیرے وقت رسا میں بتولا, تیرے قیامت تک دے حالات ان پہ دے دیاں جی میں ہاتھی ہتھے لی ہوئے. جن نال تیری شادی ہے میں نے بھرا نہ نوکرے نہ ازیرے موسل دے پیر کپڑا بڑھوں دے. ایک وقت ہے اس دوجے وقت کا کوئی نہیں, جدا تو نہیں جو جا بڑھ سے کو وقت لگ سی. بی بی ادیوں اللہ دی ونڈے, رزق عورت دے متھے چ اولاد مرد دے متھے. رزق نہ ہوئے تو بیوی شوہر نو غربت تا تانا نہ دے, اولاد نہ ہوئے شوہر بیوی نو بے اولادی دے تانا نہ دے. اے اس کریم اللہ دی ونڈے. بی بی ادیے او کو وقت لگ سی, او موسل دا امیر ترین شخص ہو سی. لوگ ان دی دولت تو اندے کل خوف کھاسن. جدہ اتنا روب بن جاوے میری طرفوں ان کو منع کریں آکے آلیا پہ رکین دیا بھی کوئی قیدی بازار چاوے ان کو جھڑک نہ دے سی, اخلاق نال بولے سی. ہاتھ بن کہہ دیے بی بی جڑے قیدی قید ہو کے بازار چاہتے وہ مجرم نہیں ہوندے. سینا دیے ہر قیدی مجرم نہیں ہے, کدی شریف اجڑ ویندن. اے پریشان نہیں میں نوکر, بی بی دی خبر نہیں میں اکبر دی برات تیرے گھر چلایا سا. اکبر دی بارات تیرے ان چورس جی شریف یو گھرو دھیاں ٹرین شان دے مطابق میری شان جہیز دا سامان لیتا. پہلا لفظ مصائب دا تمہید مک گئی, خاکہ تیرے ذہن چ آ گیا. شرین وس پئی زینب بندے سچین دے بیچن میرے دیوان اکبر دی بارات کیوں آ گئی, کیڑی بارات پڑ گئی. کوئی بندہ اعتراض نہ لاوے, کوئی بندہ فتویٰ نہ لاوے. میں سید طالب حسین شاہ دیا مجالس نقل کیتی ہیں سید جعفر زمان, میں کتاب دا نہ ہی چاہے میں پنویں جلدی دسی ہے تو میں 17 دور آ رہے ہیں 28 رجب 60 ہجری ادھ رات لے حسین دے یوسف کی بارات مدینہ چھوڑے ترائے نو مکے آئی, 4 مہینے اللہ دے گھر دی پناہ چھوڑی, 8 ذی حج عمرہ مفت تبدیل کر کے اکبر دی بارات سفر شروع کیتا, 9 ذی حج پہلا مکانی دار الامارہ دی چھتے. ڈوکو بارات کر بلا پہنچی محرم دی ڈوک بھائی دا اور آدم تو گھن کے قیامت تک پہلی بارات حسین دے اکبر دی جہاں 7 محرم نو پانی بند, 8-9 نو قاتل جمع ہوئے, 10ویں دی رات بارات دی اوکھی رات آئی. اکبر اذان کی لٹ پہ گئی, گھوٹ مارے گئے, سبالے مارے گئے, مہمان مارے گئے, جوان مارے گئے. جڑا دے سی روں دن میدان مار کیوں نہیں ویندے, گل جوان تے نہیں مکی اونے مارے نے جڑا ماں دی جھولی وچ بولی نہیں بولے. کس گیا حسین لٹی گئی چادر, انصاف نال دسو کھلڑ مگسیاں وچ بیٹھے ہوئے عزادار صرف چادر لٹیاں پتہ نہیں. او برات تے جندے کول ختیجہ تل کو برات مال جڑے زیور ماما بہنا پھپیاں بنوایا وہ لٹ لے.
ਅੱਜ ਹੀ ਰੀਤ ਹੈ ਕਿ ਸੋਹਣਾ ਜਵਾਨ ਸਿਹਰੇ ਪਾਵੇ ਨਾ। ਚਾਰ ਰਿਸ਼ਤੇ ਵਾਲੀਆਂ ਆਪਣੇ ਪੁਰਾਣੇ ਜ਼ੇਵਰ ਕਰੀਬੀ ਸੁਨਾਰੇ ਕੋ, ਇੱਕ ਮਾਂ, ਦੂਆ ਭੈਣ, ਬੀਆ ਫੁੱਫੀ ਜਾਂ ਚਾਚੀ, ਇਹ ਆਪਣੇ ਪੁਰਾਣੇ ਜ਼ੇਵਰ ਲਹੇ ਸਨ ਕਰੀਬ ਦੇ ਸੁਨਾਰੇ ਕੋ ਦੇ ਸਨ। ਅਕਸਰ ਜਿਹੜਾ ਸਿਹਰੇ ਪਿਆ ਪੈਂਦੇ ਬਹੁਤ ਸੋਹਣੇ, ਇਹ ਰੱਖ ਲਓ, ਕਾਂਡ ਜ਼ਿਆਦਾ ਹੈ, ਬਰਾਤੀ ਛੇਰੇ, ਇੱਕ ਇੱਕ ਦੱਸਣਾ ਨਾ ਪਵੇ ਜੋ ਮੈਂ ਲਿਖਦੀ ਕਿਆ ਹਾਂ, ਉਹ ਮੇਰੇ ਜ਼ੇਵਰਾਂ ਤੋਂ ਅੰਦਾਜ਼ਾ ਕਰ ਲਵੇ ਜੋ ਮੇਰਾ ਬਨਰੇ ਨਾਲ ਰਿਸ਼ਤਾ ਖੇੜੇ। ਜਿਹੜਾ ਬੰਦਾ ਦੇ ਮੈਂ ਸੁਬਹ ਦਾ ਆਏ ਨਾ ਹਾਏ ਕੀਤੀ ਹੈ ਨਾ ਮੇਰੀ ਅੱਖ ਵਜ਼ੂ ਕੀਤਾ, ਜਿਹੜੇ ਜ਼ੈਨਬ ਜੋੜਿਆ ਨਾ ਸ਼ਾਮੇ ਗਰੀਬਾਂ ਲੁੱਟ ਲਏ, ਜਿਹੜੇ ਕੜੀਅਲ ਜਵਾਨ ਲਏ ਵਿੱਚ ਯਾਰਾਂ ਦਾ ਦੀਨ ਚੜ੍ਹਾਏ, ਨਲਾਇਕ ਦੁਕਾਨ ਦੇ ਨਾਲਾਇਕ ਜ਼ੇਵਰ ਇੱਕ ਵਧਨੀ ਗੜ ਬਣ ਕੇ ਲਾਏ, ਸਜਾਦ ਪਰਦੇਦਾਰਾਂ ਨੂੰ ਪਵਾ, ਇਤਨੇ ਵਧਨੀ ਹਨ ਜਵਾਨ ਚਾਹੇ ਤੇ ਕਮਰ ਝੁੱਕ, ਇਤਨੇ ਸੰਗੀਨ ਹਨ ਗੰਢ ਖੋਲੀ ਤੇ ਜਿਗਰ ਫੱਟ ਗਏ। ਜਗਤ ਬਾਈ ਜਿਗਰ ਫੱਟੇ, ਅੱਖਾਂ ਪਾਣੀ ਚ ਖੂਨ ਜਾਰੀ ਕੀਤਾ ਹੈ, ਕੰਡ ਤੇ ਹੱਥ ਆਲੀਆ ਦਾ ਆਇਆ, ਸਜਾਦ ਜ਼ੇਵਰ ਡਿੱਠੇ ਨਹੀਂ, ਤਾਂ ਰਾਤ ਨੂੰ ਮੈਂ ਮੇਰੇ ਨਫੀਸ ਹੱਥ ਡਿੱਠੇ ਨਹੀਂ, ਤਾਂ ਰਾਤ ਨੂੰ ਮੈਂ ਅਦੇ ਅੰਮਾ ਨਾ ਜ਼ੇਵਰ ਵੇਖੇ ਨਾ ਪਾਵਣ ਵਾਲੀਆਂ ਡਿੱਠੀਆਂ, ਅਦਾਲਤ ਪਈ ਰੋਂਦੀ ਹੈ ਕਹਿ ਉਹਦੇ ਮਾਂ ਕਹਿਣ ਦਾ ਘੱਟ ਨੁਕਸਾਨ ਹੈ। ਅਕਬਰ ਦੀ ਮਾਂ ਕੋ ਆਖਾਂ ਪਾਕ ਸੀ ਨਹੀਂ, ਮੇਰਾ ਕੜੀਅਲ ਜਵਾਨ ਹੈ ਬਰਛੀ ਖਾ ਗਏ, ਕਾਸਿਮ ਦੀ ਮਾਂ ਸੀ ਨਹੀਂ, ਮੇਰਾ ਨੌਸ਼ਾਦ ਲੱਥਾ ਘੋੜੇ ਭੱਜ ਗਏ, ਅਸਕਰ ਦੀ ਮਾਂ ਸੀ ਨਹੀਂ, ਮੇਰਾ ਬੋਲੀ ਨਾ ਬੋਲਿੰਦਾ ਹੇਕ ਦੇ ਤਰਾਏ ਵਾਰੀ ਪੁੱਠਾ। ਆਉਂ ਇਸ ਇਲਾਕੇ ਦੇ ਮਾਤਮੀਓ, ਮਾਂ ਪੁੱਤਰ ਗੱਲਾਂ ਪੇ ਕਰਦੇ ਕੰਡ ਪਿੱਛੋਂ ਲਾਹੌਰ ਵਾਲੀ ਸ਼ਹਿਰ ਹੱਥ ਵਧਾ, ਕਮਲ ਮੂੰਹ ਲਾ ਕੇ ਅਧੀ ਰਾਤ ਰੋਕ ਜ਼ੇਵਰ ਮੈਨੂੰ ਦੇ, ਮੈਂ ਨੌਕਰ ਦੀ ਬਹਿਣਾ ਭਲਾ ਹੋਵੇ ਕੋ ਲਾ ਕੇ ਰੋਵਣ ਵਾਲੀ ਮਾਂ ਹੁਸੈਨ ਦੀ ਰਾਜ਼ੀ ਹੋਵੇ। ਯਾਰ ਮੈਂ ਤਾਂ ਸਮਝਿੰਦਾ ਬੱਚਿਆਂ ਦਾ ਮਾਤਮ ਤੇ ਮੁਕਾਣ ਵੇਖ, ਮੈਂ ਤਾਂ ਸਮਝਿਆ ਥੱਕ ਗਏ ਉਸ ਕੋ, ਪਹਿਲੇ ਮੈਂ ਕੋ ਪਵਾ ਮੈਂ ਗਾਜ਼ੀ ਦੀ ਭੇਣ, ਮਿਲ ਗਏ ਆਖਰੀ ਜੁਮਲਾ ਤੇਰੀਆਂ ਧੀਆਂ ਦੇ ਪਰਦੇ ਹੋਵੇ, ਮਿਲ ਗਏ ਜ਼ੇਵਰ ਸੈਦ ਪਹਿਲੀ ਬਾਰਾਤ ਜ਼ੈਨਬ ਦੇ ਪਲੋੜੇ ਦੀ, ਇਹ ਲਵ ਸੁਣਨ ਨਾਲ ਤੂੰ ਦੇਖਸੇ ਤਾਂ ਤੇਰੀ ਹਾਏ ਜ਼ਿਆਦਾ ਨਿਕਲ ਸੀ, ਪਹਿਲੀ ਬਾਰਾਤ ਹੁਸੈਨ ਦੇ ਅਕਬਰ ਦੀ, ਬਰਾਤੀਆਂ ਦੇ ਸਰ ਨੇਜ਼ਾਂ ਤੇ ਧੜ ਕਰ ਬਲਾ ਰਹਿ ਗਿਆ। 36 ਸ਼ਹਿਰਾਂ 'ਚ ਪਹਿਲੇ ਐਲਾਨ ਹੋਇਆ, ਮਰਦ ਗਲੀਆਂ 'ਚ ਆਵੇ, ਔਰਤਾਂ ਛੱਤਾਂ 'ਤੇ ਚੜ੍ਹੇ। ਸਾਡੇ ਬਾਦਸ਼ਾਹ ਨਾਲ ਇੱਕ ਬਾਗੀ ਜੰਗ ਕੀਤੀ, ਬਾਗੀ ਮਾਰਾ ਗਿਆ, ਉਹਦੀ ਭੈਣ ਕੈਦ ਹੈ, ਜਿਹੜਾ ਤਮਾਸ਼ਾ ਬਣੇ ਸੀ ਸਾਡਾ ਅਮੀਰ ਕੁਠੇਰ ਸਾਰਾ ਇਨਾਮ। ਇਖਤਸਾਰ ਕਰਾਂ, ਮੂਸਲ ਦੇ ਘਰ, ਮੂਸਲ ਉਜ਼ੈਰ ਦੇ ਘਰ ਅਕਬਰ ਦੀ ਬਾਰਾਤ ਦਾ ਮੁਕੰਮਲ ਇੰਤਜ਼ਾਮ ਹੈ, ਘਰ ਸਜਾ ਲਏ, ਮੁਸੱਲੇ 'ਤੇ ਆਏ, ਯਮਨਾ ਦੀ ਵਾਲੇ ਐਲਾਨ ਕੀਤਾ, ਮੂਸਲ ਦੇ ਬਾਹਰੋਂ ਰੁਕ ਗਈ, ਪਹਿਲੇ ਐਲਾਨ ਹੋਏ, ਰਸ਼ ਬਣਾਓ ਬਾਗੀ ਦੀਆਂ ਭੇੜੀਆਂ, ਖਲਣ ਮਗਸੀਆਂ ਲਿਆਓ, ਖੁਸ਼ੀਆਂ ਤਾਰੀਖਾਂ ਰੱਖੀਆਂ ਵੈਂਦੀਆਂ, ਮੌਤ ਹਾਦਸੇ ਅਚਾਨਕ ਆਉਂਦੇ, ਇਹਦੇ ਘਰ ਤਾਰੀਖ ਚੁੱਕੇ, ਇਤਲਾਹ ਆਈ ਬਈ ਬਾਰਾਤ ਅਕਬਰ ਦੀ ਤੇਰੇ ਘਰ ਆ ਸੀ, ਅਤੇ ਅਚਾਨਕ ਬਾਜ਼ਾਰ 'ਚ ਮਾਹੌਲ ਬਦਲਦਾ ਡਿੱਠਸ, ਸ਼ੇਰੀ ਹੋਣ ਦੀ ਹੈਸੀਅਤ ਨਾਲ ਦੌੜ ਕੇ ਬਾਜ਼ਾਰ 'ਚ ਆਏ, ਮਨਾਦੀ ਵਾਲੇ ਦੇ ਸਾਹਮਣੇ ਹੱਥ ਬੱਧੇ, ਅਤੇ ਯਾਰ ਮੈਂ ਸ਼ਹਿਰ ਦਾ ਵਾਸੀ ਹਾਂ, ਮੇਰੇ ਚੰਦ ਹਕੂਕ ਹੈ, ਮੇਰੇ ਘਰ ਆਉਣੀ ਹੈ, ਮੇਰੇ ਪੀਰ ਦੇ ਪੁੱਤਰੇ ਵੀ ਅਕਬਰ ਦੀ ਬਾਰਾਤ, ਸ਼ਰੀਅਤ ਦੇ ਵਾਰਿਸ ਹਨ, ਨਿੱਜਸ ਮਾਹੌਲ ਨਾਲ ਚੰਗਾ ਨਹੀਂ ਲਿਖਦਾ, ਆਪਨੇ ਵੀ ਆਖਾ ਵਿਰਾਹ ਮਾਰਾ ਗਿਆ ਅਤੇ ਭੈਣ ਕਹਿ ਦੇ, ਅਦੇ ਭੈਣਾਂ ਭੈਣਾਂ ਹੋਣਗੀਆਂ, ਭਾਵੇਂ ਆਪਣੀ ਹੋਵੇ ਭਾਵੇਂ ਦੁਸ਼ਮਣ ਦੀ ਹੋਵੇ, ਬਾਜ਼ਾਰ ਦਾ ਮਾਹੌਲ ਨਿੱਜਸ ਨਾ ਬਣਾ। ਅਦੇ ਉਜ਼ੈਰ ਸਾਡਾ ਬਾਦਸ਼ਾਹ ਨਾਰਾਜ਼ ਹੋ ਸੀ, ਸਾਡੇ 'ਤੇ ਸ਼ਾਮ ਦਾ ਹਾਕਮ ਨਾਰਾਜ਼ ਹੋ ਸੀ, ਅਦੇ ਮੈਂ ਲਾਨਤ ਕਰਦਾ ਸ਼ਾਮ ਵਾਲਾ ਜੱਡਾ ਲੁੱਟੇ, ਕਹਿ ਸ਼ਰੀਫ ਲੁੱਟੇ, ਅਦੇ ਤੱਕ ਹਯਾ ਨਹੀਂ ਆਉਂਦਾ, ਭੇਣੀ ਭੇਣੀ ਆਉਂਦੀ, ਭਾਵੇਂ ਆਪਣੀ ਹੋਵੇ ਭਾਵੇਂ ਕਿਸੇ ਦੁਸ਼ਮਣ ਦੀ। ਫਿਰ ਅਦੇ ਦੇਖਦਾ ਵਾ ਜੇ ਭੇਣ ਬਿਰਾ ਦੀ ਮੁਹੱਬਤ ਦੇ ਜ਼ੇਵਰ ਪਾਏ, ਉਹ ਹੰਡੇਨ ਦੀ ਕਿਵੇਂ ਵਧੀ, ਹੁਣ ਮੈਂ ਕੋ ਸੈਦ ਜਿਤਨੇ ਉਹ ਮਾਫ ਕਰਾਏ, ਆਏ ਬਾਜ਼ਾਰ ਦੇ ਬਾਹਰੋਂ, ਹਾਈ ਅਲੀ ਅਕਬਰ ਦੀ ਬਰਾਤ ਪਹਿਚਾਣ ਨਹੀਂ ਸਕਾ, ਸਾਂਘਾਂ 'ਤੇ ਸਰ ਡਿੱਠੇ, ਪਹਿਲਾ ਸਰ ਹੁਸੈਨ ਦਾ ਕੁਰਾਨ ਦਾ ਪੜ੍ਹਦਾ, ਸਾਂਘ 'ਚ ਹੱਥ ਪਾਏ ਸਰ ਦਾ ਨੇਜ਼ੇ 'ਤੇ ਕੁਰਾਨ ਜਾਂ ਨਬੀ ਪੜ੍ਹਦਾ,
ਨਮਕਤਲੀ ਚ ਵੰਨੇ ਆ ਤੇ ਕੁਸਾਨ ਤੇ ਚਾੜੇ ਦੂਜਾ ਸਾਹਿਬ ਇੱਛਸ ਜਦੀ ਤਾਜ਼ੀ ਮਸ ਪਹਿਲਾ ਆਦੇ ਮਸ ਸੋਹਣੀ ਲੱਤੀ ਗਈ ਇਸ਼ਾਰਾ ਤੇਰੇ ਲਾਹਣ ਤੋਂ ਪਹਿਲੇ ਤੇਰੀ ਮਾਂ ਮਰ ਗਈ ਲੈਲਾ ਦਵੈਣ ਆਏ ਬਦਵਾ ਨਾ ਦੇ ਮੈਂ ਕੋਈ ਹਾਜ਼ਰ ਇਹ ਸਤਰ ਮੈਂ ਕਦੀ ਕਦੀ ਪੜ੍ਹਦਾ ਜਿਹੜੀ ਹੁਣ ਪੜ੍ਹਨ ਲੱਗੇ ਜਿਹੜੇ ਗਾਦੀ ਦੇ ਨੌਕਰ ਬੈਠੇ ਹੋ ਬੈ ਸਰ ਹਨ ਭਾਈ ਜਨ ਸਾਂਗਾਂ ਤੇ ਅੱਬਾ ਉਸ ਦਾ ਸਰ ਰਹੀ ਘੋੜੇ ਦੀ ਗਰਦਨ ਨੂੰ ਬੱਧਾ ਇੱਥਾ ਆ ਕੇ ਰੁਕ ਗਏ ਭਾਈ ਜਨ ਪਤਾ ਹੀ ਨਹੀਂ ਗਾਜ਼ੀ ਦਾ ਸਰ ਮੇਜ਼ੇ ਤੇ ਕਿਉਂ ਨਹੀਂ ਬਾਬਾ ਮਰਹੂਮ ਹਜੀ ਆਸ਼ਿਕ ਹੁਸੈਨ ਕਿਆਮਤ ਅੱਲਾ ਉਹਨਾਂ ਦੇ ਦਰਜਾਤ ਬੁਲੰਦ ਕਰੇ ਉਹ ਪੜ੍ਹਦੇ ਨੇ ਯਾਰਾਂ ਵਾਲੇ ਦੇ ਜਦ ਮਕਤਲ ਜਿਹਨੇ ਸਰ ਖੜ ਕੇ ਮੇਜ਼ਾਂ ਤੇ ਸਵਾਰ ਕੀਤੇ ਨਾ ਇਹਨਾਂ ਇੱਕ ਦੋ ਦਫਾ ਨਹੀਂ 71 ਦਫਾ ਅੱਬਾਸ ਦਾ ਸਰ ਮੇਜ਼ੇ ਤੇ ਚਾੜਾਏ ਸਰ ਬੁਲੰਦ ਕਰੇਂਦੇ ਆ ਅੱਬਾਸ ਦਾ ਸਰ ਜ਼ਮੀਨ ਤੇ ਆ ਜਾਂਦਾ ਇੱਕ ਕਮੀਨੇ ਸਜਾਦ ਦੀ ਕਣ ਤੇ 17 ਲਿਖੀਆਂ ਕੱਲੜਾ ਲਿਓ ਕਲਮ ਨਾਈ ਚਾਬਕ ਆਈ ਜਨ ਲੋਹੇ ਦੀਆਂ ਸਾਰਾ ਜਦੋਂ 7th 70 ਲਿਖੀ ਜੀਏ ਨਾ ਉਸ ਵੇਲੇ ਸਜਾਦ ਦੇ ਉਹ ਕਮੀਨਾ ਚਾਚਾ ਕਿਵੇਂ ਸਵਾਰ ਹੋਵੇ ਤੁਸੀਂ ਸਰ ਬੁਲੰਦ ਕਰਦੇ ਹੋ ਜ਼ੈਨਬ ਦੇ ਖੁੱਲੇ ਹੋਏ ਵਾਲ ਮਰਹਬਾ ਮਰਹਬਾ ਅਲੀ ਦੀਆਂ ਦਿਹਾਂ ਤੇਰੇ ਮੈਂ ਕਬੂਲ ਕਰਾਂ ਆਖਰੀ ਸਰ ਵਿੰਗਰੇ ਵਾਲ ਗੱਲ ਚ ਖੁਨ ਮੈਂ ਨਾ ਕਰਾਂ ਮਾਂ ਦਾ ਦੁੱਧ ਮੂੰਹ ਚ ਮਿਸਰ ਕਤਰਿਆਂ ਦੇ ਗੰਦ ਡਿੱਠਸ ਤੁਸੀਂ ਮੇਰੇ ਕੋਲ ਸੁਣ ਕੇ ਰੁੰਨੇ ਹੋ ਸਜਾਦ ਰਕੂ ਵਿੱਚ ਬਾਕਰ ਉਲੂਮ ਦੇ ਗੱਲ ਚ ਰੱਸੀ ਚਾਚਾ ਬਾਕਰ ਮੌਲੇ ਮੰਜ਼ਰ ਤੁਰ ਤੁਰ ਦੇ ਦਾ ਖੜੇ ਮੈਂ ਨੌਕਰ ਹਾਂ ਸੈਦ ਹਰ ਅਦਾਦਾਰ ਦਾ ਮੈਂ ਨੌਕਰ ਕੋਈ ਐਸਾ ਪਿਆਰਾ ਸੱਜਣ ਹੀ ਤੁਰ ਵੈਂਦਾ ਜਿਹਦੇ ਬਗੈਰ ਬੰਦੇ ਦਾ ਝੱਟ ਨਾ ਪਾਉਂਦਾ ਤੇ ਢੇਰ ਲੱਗਦਾ ਜਦੋਂ ਤੁਰ ਵੰਜੇ ਨਾ ਮੈਂ ਭਿਰਾ ਦੇ ਜਨਾਜ਼ੇ ਤੇ ਭਿਰਾ ਚੁੱਪ ਡਿੱਠੇ ਪੁੱਤਰਾਂ ਦੇ ਜਨਾਜ਼ਿਆਂ ਤੇ ਮਾਵਾਂ ਨੂੰ ਸਖਤ ਆਉਂਦਾ ਡਿੱਠ ਇਹ ਕਫੀਅਤ ਅਚਾਨਕ ਕੋਈ ਐਸਾ ਪਿਆਰਾ ਟੁਰ ਜਾਵੇ ਬੰਦਾ ਜਿਵੇਂ ਸਖਤਾ ਨਹੀਂ ਤਾਰੀ ਜਾਂਦਾ ਤੁਰ ਤੁਰ ਕੇ ਬੰਦਾ ਸੈਦ ਆਪਣੇ ਨੁਕਸਾਨ ਤੋਂ ਦੇਖਦਾ ਇਹ ਕਫੀਅਤ ਉਸ ਵੇਲੇ ਟੁੱਟਦੀ ਹੈ ਜਦੋਂ ਸੱਜਣ ਤੇ ਰਿਸ਼ਤੇਦਾਰ ਆ ਕੇ ਉਹ ਜਨਾਜ਼ੇ ਵਾਲੇ ਘਰ 'ਚ ਵਹਿਣ ਕਰਦੇ ਨੇ ਫਿਰ ਉਹ ਵਾਰਿਸ ਰੋਂਦਾ ਹੈ ਤੇ ਉਹਦਾ ਨੁਕਸਾਨ ਕੰਮ ਹੁੰਦਾ ਤੁਰ ਤੁਰ ਕੇ ਬਾਕਰ ਦੇਦਾ ਖੜਾ ਅਸਗਰ ਦੀ ਸਾਂਗ ਹਲਾ ਕੇ ਉਜ਼ੈਰ ਖੜਾ ਦੇ ਕੁੱਠਾ ਰਹੇ ਖੁਦਾ 6 ਮਾਹ ਦਾ ਸਿੰਨ ਵੱਤ ਸਰ ਨਾਲ ਨੇਜ਼ਾ ਵੱਡਾ ਮਾਂ ਦਾ ਦੁੱਧ ਮੂੰਹ ਚ ਤਾਜ਼ਾ ਅਦੇ ਤੇਰਾ ਸਰ ਵੇਖ ਕੇ ਮੈਨੂੰ ਈਸਾ ਤੇ ਮਰੀਮ ਦਾ ਕਿੱਸਾ ਯਾਦ ਆਏ ਬੋਲ ਕੇ ਦੱਸ ਤੂੰ ਕਿਹੜੇ ਜੁਰਮ ਚ ਮਾਰ ਰਹੇ ਅਲੀਅਸ ਕਰ ਸਾਂਗ ਤੇ ਬੋਲੇ ਮੈਂ 9 ਲੱਖ ਕੁੱਲ ਪਾਣੀ ਮੰਗਾ ਅਲੀਅਸ ਕਰ ਬੋਲੇ ਤੇ ਉਜ਼ੈਰ ਦੀ ਥਾਂ ਨਿਕਲੀ ਉਜ਼ੈਰ ਰੁਨੇ ਬਾਕਰ ਦੀ ਥਾਂ ਨਿਕਲੀ ਸਜਾ ਦਵੈਣ ਆਇਓ ਚਨਰੋ ਸਦ ਨਾਲ ਮਾਂ ਕਹਿ ਦੇ ਥੋੜੇ ਕਵਾਲ ਵਧਾ ਮੈਂ ਸੈਦ ਸਜਾ ਤਲੇ ਜਨਾ ਇੱਕ ਤੀਰਾ ਜਿਹੜਾ ਕਮਾਨ ਚ ਨਿਕਲਾ ਹੈ ਉਜ਼ੈਰ ਦੇ ਕੰਨਾਂ ਤੇ ਆਇਆ ਖਾਨਾ ਇਵੇਂ ਆਇਆ ਜਿਵੇਂ ਇੱਕ ਦੋ ਪਾਣੀਆਂ ਦੇ ਕਦਮਾਂ ਤੇ ਹੱਥ ਲਾਏ ਕਹਿੰਦੀ ਤੇ ਡਰ ਵੀ ਲਹਿ ਜਾਏ ਚਿਹਰੇ ਤੇ ਧੂੜੇ ਮੈਂ ਪਹਿਚਾਣ ਨਹੀਂ ਸਕਿਆ ਨਾਲ ਲਾਉਂ ਤਾਰੁਫ ਕਰਿਆ ਆਜ਼ਾਦ ਕੌਣ ਹੈ ਅਮੀਰ ਬੰਦਾ ਹੈ ਜਿਹਦੀ ਹਾਏ ਨਹੀਂ ਨਿਕਲੀ ਜਿਹਦਾ ਸੀਨੇ ਤੇ ਨਹੀਂ ਆਇਆ ਆਜ਼ਾਦ ਨਾਮ ਆਏ ਫਰਮਾਏ ਜਦਾਂ ਸ਼ਰੀਫ ਉੱਜੜ ਵੱਲੇ ਔਲਾਦ ਲੁਕੇ ਆਦੇ ਅੱਗੇ ਕੈਦੀਆਂ ਨੇ ਪਾਣੀ ਰੋਣੇ ਗੈਰਤ ਮਰੀ ਨੇ ਜਿਹੜਾ ਖੂਨ ਵਧਰੋ ਨਾ ਤੇਰਾ ਲੈ ਜਾ ਰੁਪਈਏ ਤੂੰ ਬੋਲੇ ਮੇਰਾ ਹਾਲ ਆਉਂਦਾ ਵੇ ਮੈਂ ਨੌਕਰਾਂ ਦੀਆਂ ਦੇ ਫਰਦੇ ਹੋਏ ਤੂੰ ਬੋਲੇ ਮੇਰਾ ਹਾਲ ਆਉਂਦਾ ਵੇ ਅੱਲਾ ਦਿਲਾਂ ਤੇ ਦਾਰੋ ਕਰਾ ਵਤਨ ਕਿਹੜਾ ਹੀ ਓਏ ਸਿਆ ਕਿਆ ਲੈ ਉਹ ਸਿਆਦਾ ਤੇ ਜਦਾ ਮਸਤਾ ਮੈਂ ਦਾ ਵਤਨ ਮਦੀਨਾ ਕਬਰ ਜਾਦੀਆ ਤੇ ਮਦੀਨਾ ਬਹੁਤ ਸ਼ਹਿਰ ਮਹੱਲਾ ਕਿਹੜਾ ਹੀ ਸਿਆਦਾ ਦੇ ਬਲੋਂ ਹਾਸ਼ਿਮ ਆਦੇ ਤੂੰ ਵਜਾ ਮਹੱਲੇ ਰੋਜ਼ੇ ਰਸੂਲ ਦੀ ਕਿਹੜੀ ਸਿਮਤ ਡਗਾਰੇ ਸੈਯਦਾ ਦੇ ਨਰਵਾ ਜਦਾ ਰੋਜ਼ੇ ਦੀ ਛਾ ਢਲਦੀ ਏ ਮੇਰੇ ਵੇਲੇ ਸਾਰੇ
ਖੁੱਲਾ ਹੋ ਯਾਰ ਜ਼ਿੰਦਗੀ ਦਾ ਕੋਈ ਪਤਾ ਨਹੀਂ ਮੈਂ ਹਰੇ ਦਾ ਦਾਰ ਦਾ ਨੌਕਰ ਹਾਂ ਬੇੜਾ ਦੇ ਨਸੀਬ ਹੋਵੇ ਜੈ ਘਰ ਚਾਂ ਢਲਦੀਏ ਉਹ ਘਰ ਨਾਲ ਤਾਂ ਮੈਂ ਡੱਬੂ ਵੱਡਾ ਸੰਗ ਉਹ ਘਰ ਮੇਰਾ ਪੀਰ ਰਾਂਦਾ ਜਦਨ ਹੁਸੈਨ ਹੁਸੈਨ ਤੂੰ ਜਾਣਨਾ ਸਜਾਦ ਪੁੱਛਿਆ ਸਯਦ ਔਖੇ ਹੱਥ ਕੜੀਆਂ ਵਾਲੇ ਚਾਇਲ ਪਰ ਮੈਂ ਮੰਗ ਦੁਆ ਸਜਾਦ ਮਰ ਜਾਵੇ ਆਦੇ ਕਹਿੰਦੀ ਨੋਇਆ ਚੋਲਾ ਹਟਾ ਅੱਗੇ ਬਾਜ਼ਾਰ ਚ ਚਲਿਆ ਹੁਣ ਨੌਕਰ ਹਸਰਤ ਇਹਦੇ ਹੱਥ ਨੱਪ ਲਓ ਯਾਰ ਹੌਸਲੇ ਨਾਲ ਮਾਂ ਪਿਓ ਦੇ ਨਸੀਬ ਹੋਵੇ ਭੈਣਾਂ ਦੇ ਨਸੀਬ ਹੋਵੇ ਤੇਰੀ ਅੰਮਾ ਤੇਰੀ ਖੁਸ਼ੀ ਕਰੇ ਤੇਰੀ ਭੈਣਾਂ ਤੈਨੂੰ ਸਿਹਰੇ ਪਾਵੇ ਹੱਥ ਨਾ ਜੋੜੋ ਕਰਬਲਾ ਦਾ ਮਾਹੌਲ ਮਜਲਸ ਤਾਂ ਨਹੀਂ ਆ ਹਰ ਬੰਦਾ ਸਰ ਤੇ ਮਾਤਮ ਦਾ ਫੁਰਸਤ ਦੇਵੇ ਬੜਾ ਆਲੀਆ ਦਾ ਬਾਜ਼ਾਰ ਤੇਰੀ ਹਾਇਲ ਨਿਕਲੇ ਭਲਾ ਹੋਏ ਦੀਆਂ ਦੇ ਪਰਦੇ ਹੋਵੇ ਉਹ ਮਾਤਮ ਕਰਕੇ ਰੋਣ ਵਾਲਿਆ ਦੇ ਹੁਣੇ ਤਾਂ ਖਾਈਓ ਜ਼ੁਲਮ ਕਰੇ ਸਾਂ ਜੇ ਇਬਤਦਾ ਤਵਜੋ ਨਾਲ ਸੁਣੀ ਆਦੇ ਕਹਿਦੀ ਮੇਰੇ ਘਰ ਆਮ ਨਹੀਂ ਅਲੀ ਦੀ ਧੀ ਦੀ ਕਨੀਰੇ ਜਦੋਂ ਮੈਂ ਸ਼ਾਦੀ ਕੀਤੀ ਆਈ ਬੀਬੀ ਜ਼ੈਨਬ ਸਖਤੀ ਨਾਲ ਮਨਾ ਕੀਤਾ ਕੋਈ ਕਹਿਦੀ ਆਵੇ ਹਰ ਕੋਈ ਝਿੜਕ ਦੇਵੇ ਤੂੰ ਝਿੜਕ ਨਹੀਂ ਦੇਣੀ ਤੇਰਾ ਲੈ ਜਾ ਸੱਚਾ ਤੇਰੀ ਹਰ ਗੱਲ ਸੱਚੀ ਆਖਰੀ ਗੱਲ ਜਵਾਬ ਦੇ ਮੇਰੇ ਪੀਰ ਦਾ ਇੱਕ ਪੋਤਰਾ ਜਿਹਦਾ ਨਾਮ ਅਲੀ ਅਕਬਰ ਮੇਰੇ ਪੀਰ ਵਾਦਾ ਕੀਤਾ ਜਿਹਦਾ ਅਕਬਰ ਜਵਾਨ ਸੀ ਮੈਂ ਸਿਰ ਪੈਸਾ ਅਕਬਰ ਦੀ ਬਰਾ ਤੇਰੇ ਘਰ ਲਾਇਆ ਸਭੋ ਅਕਬਰ ਸਿਰ ਪਾਏ ਭਲਾ ਹੋਵੇ ਜਿਹਦੇ ਮਜ਼ਹਬ ਵਿੱਚ ਮਾਤਮ ਜਾਇਜ਼ ਹੋਵੇ ਅਕਬਰ ਦੇ ਸੀਨੇ ਚ ਸਾਂਗ ਲੱਗ ਗਈ ਇਹਦਾ ਮਤਲਬ ਤੂੰ ਬਰਾਤ ਦੇ ਨਾਲ ਆਵੇ ਆ ਤੈਨੂੰ ਘਰ ਲੈ ਵੇਲਾ ਤੇਰੇ ਜ਼ੇਵਰ ਲਹੇ ਨਾ ਤੈਨੂੰ ਵਤਨ ਪੁੱਛੇ ਨਾ ਰਜਬੇ ਮਜਾਲਸ ਦੀ ਕਸਰਤ ਆਵਾਜ਼ ਨਹੀਂ ਮੇਰੇ ਲਵ ਸੁਣਾਇਆ ਖੱਲੜ ਮਗਰ ਸੀਆਂ ਲਿਓ ਘਰ ਦਾ ਨਾਮ ਆਏ ਸੈਦਾ ਦੇ ਤਾਨੇ ਨਮਾਜ਼ ਮੇਰੇ ਮਾਣ ਕਰਬਲਾ ਆਦੇ ਬਰਾਤ ਦੇ ਨਾਲ ਆਵੇ ਤੈਨੂੰ ਘਰ ਲੈ ਜਾਵਾਂ ਸੈਯਦਾ ਦੇ ਤਾਨੇ ਨਵਾ ਮੇਰੇ ਮਾਣ ਕਰਬਲਾ ਮੁੱਕ ਗਏ ਆਦੇ ਮੈਂ ਘਰ ਦਾ ਨਾ ਚੈਲਾ ਤੁਰੋ ਲੈ ਸੈਯਦਾ ਦੇ ਮੈਂ ਮਜਬੂਰ ਹਾਂ ਆਦੇ ਕਹਿਦੀ ਮੈਂ ਤੇਰੀ ਹਰ ਮਜਬੂਰੀ ਹੱਲ ਕਰੇਗਾ ਸੈਯਦਾ ਦੇ ਮੇਰੀ ਪਹਿਲੀ ਮਜਬੂਰੀ ਹੈ ਸੱਜੇ ਖੱਬੇ ਨਡੇ ਮੇਰੀ ਅੰਬਾਵਾਂ ਦੇ ਖੁੱਲੇ ਹਵਾ ਆਦੇ ਤੇਰੇ ਪਰਦਾਦਾਰ ਆਜ਼ਾਦ ਕਰੇਗਾ ਸੈਯਦਾ ਦੇ ਨਾਲ ਵੱਡੀ ਮਜਬੂਰੀ ਸਾਗਾ ਤੁਰਸੇ ਤਾਂ ਮੈਂ ਤੁਰਸਾ ਆਦੇ ਕਹਿ ਦਿਆ ਮਰਨ ਵਾਲੇ ਨਾਲ ਕੋਈ ਮਰ ਨਹੀਂ ਵੇਂਦਾ ਸਯਦਾ ਦੇ ਉੱਚਾ ਨ ਬੋਲੋ ਸੁਣਦੀ ਖੜੀ ਏ ਜਿਹੜੀ 70 ਕਦਮ ਤੇ ਕੁਸ਼ਤਾ ਦੇ ਜਿਹੜੀ ਅਰਜ਼ ਰੱਬ ਲੈ ਆਈ ਆਈ ਨਮਾਜ਼ ਮੈਂ ਜ਼ੈਨਬ ਆਦੇ ਤੇਰੀਆਂ ਸਾਂਘਈਆਂ ਮਿਲ ਕਹਿੰਦੀ ਕਹਿੰਦੇ ਸੈਯਦਾ ਦੇ ਅੱਲਾਹ ਦੇ ਮਰਦਾ ਆਦੇ ਕਹਿੰਦੇ ਕੁਲ ਚਾਬੀਆਂ ਮੈਂ ਤੇਰੇ ਤੋਕ ਲਹਿਗਾ ਇਮਾਮ ਇਸ਼ਾਰਾ ਦਿੱਤਾ ਹੈ ਜਿਹੜਾ ਸਿਪਾਹੀ ਹੱਸਦਾ ਆਉਂਦਾ ਹੈ ਮਜਲਸ ਦੀ ਰੋਹਾਨੀਅਤ ਤੇ ਅੱਲਾਹ ਕਰੇ ਮੈਂ ਪੜ ਲਵਾਂ ਅਜ਼ਾਦਾਰ ਬਰਦਾਸ਼ਤ ਕਰ ਲਵੇਂ ਆ ਮੇਰਾ ਬਾਰਵਾ ਮੌਲਾ ਅੱਜ ਖੱਲੜ ਮਗਰ ਸੀਆਂ ਚ ਅਜ਼ਾਦਾਰਾਂ ਦੀ ਮੁਕਾਨ ਝਾਲ ਬੜਾ ਤੇਰੀ ਦਾਦੀ ਦਾ ਬਾਜ਼ਾਰ ਦਾ ਦਾਖਲਾ ਸ਼ੀਆ ਹਾਏ ਨਾ ਕਰੇ ਸ਼ੀਆ ਮਾਤਮ ਨਾ ਕਰੇ ਮਾਤਮ ਕਰਕੇ ਰੋਵਣ ਵਾਲੇ 4000 ਦਿਨਾਰ ਮੰਗਿਆ ਹੈ ਬਹੁ ਵੱਡੀ ਰਕਮ ਆਈ ਆਪਣੇ ਘਰ ਤੋਂ ਦੌੜਾ ਹੈ ਮੇਰੇ ਜਾਏ ਹਾਲਤ ਕਿਹੜੀ ਹੈ ਸ਼ਰੀਰ ਨੇ ਦਹਦਾਈਆਂ ਨਾਲ ਅਕਬਰ ਦੀ ਬਰਾਤ ਵਾਸਤੇ ਨਵੀਆਂ ਨਵੀਆਂ ਕਲੀਨਾਂ ਵਧੀ ਵਿਛੈਂਦੀ ਹੈ ਮਸਨਦਾ ਵਧੀ ਲੈਂਦੀ ਹੈ ਇੱਕ ਮਸਨਦ ਬੜਾਈ ਹੈ ਆਦੀ ਹੈ ਇੱਥੇ ਹੁਸੈਨ ਬਾਣ ਇੱਥੇ ਵਫਾ ਦੇ ਕੁਰਾਨ ਗਾਲੀ ਬਾਣ ਇੱਥੇ ਮੇਰੇ ਪੀਰ ਸਜਾਦ ਬਾਣ ਇੱਥੇ 5 ਸਾਲ ਦੇ ਬਾਕੀ
سارے قرآن یار سارے ماتم میں پہلے آکھے میں نے لام سنائے پیڑے لے نصیب ہو علی دی ہی راضی ہوئے کان کر دے سینے چ پتھارے کھلڑ مگسیا لیو ایک کمرہ ہاتھ دے چ پھل لینی آئیے آدھی اکبر دے نالو دی بنری بڑھ ایک کمرہ ہاتھ دے سامنے کالا پردہ لائے تائیاں پہیاں دیا اپنا گھارے پردے دی کیڑی لوڑے آدھی اس بی بی بڑھے دے دا سورج حیا سورج حیا دا لفظ آیا آدھے کلینا نوی چا او میں قیدی وے کھایا جڑا خون میں نو کر آخری جملہ میں دعا کر کے جا رہے ہیں جتنی طاقت آئی بھائی محسن راضی روائے رقم ادا ہوئی سجاد زیور لہ گئے باقر آزاد ہویا ہے پردیچ بیٹھی اماما بھیڑا سے آزادیاں میری سین دوادہ مکمل ہویا ہے ملکت میرے حصے دیا مجل سمک دیا رہی ہے خوش قسمت آئی شریل بھائی مزمل دے بوت کھڑ کے استقبال کیتا ہے سید میں کھما معاف کرائے میری سین دا پہلا قدم ہی دے ویڑے چایا ہے چہرے تے دھوڑ آئی پہچان نہیں شکی آدھی کہے دیرا کالیل دبائے بی بی آدھی ہر کوئی کہے دیرا کھے تو میں نو کہے دیرنا جدا میں وس دیا ہے تینو قرآن پڑھائے میں نو کر حوصلے نال ماں پیو دے نصیب ہو علی دیاں دھیاں راضی میں نوکراں جتنی طاقت آئی میں پڑھ چھوڑا ہے تیرا کوئی پتھر دے سینہ نہیں آدھی قیدیاں نو قیدی چھڑیا ویندا ہے میں کوئی توہین تے نہیں کیتی بی بی آدھی بھول ضرور گئی کہ بھیڑ دا ایک پھرا مر جاوے او دی مجبوری آندی ہے بھیڑ مٹھیاں تے روندی ہے میں او جے کو پہلے لفظ یاد ہوئے جے ابتدا توجہ نال سنیے آدھی قیدن تیرے دکھ تیرے نال تم میرے گھر مہمان ہے جے قرآن پڑھایا ہے او بی بی زینب ہے آدھی آئی کوئی مہمان آوے انو کھانا دے وے کھانا نہ کھاوے انو ٹھنڈا پانی دے وے قیدن مزاج بول تیری کیڑی خدمت کرا کھلڑ مگسیا لے او خدمت نام آیا ہے بی بی آدھی ہے کوئر دی جازت آدھی ہے خوشی لے گھر وین بد سمڑیوں میں بی بی آدھی ہے وعدہ کرے دیا بارات آسی میں چپ کر بیسا ان جے دے مدہ بیچ ماتم جائز ہوئے آجی صاحب اس دوتے مسائب نہیں ہوتے شرین کرسی تے بیٹھی ہے زینب مٹ سارے سر سے ماتم دا پرسا میری سین دیوال کھل گئے آدھی ہے ہائیو میرا حسین سارے سر دا ماتم کرو آخری بندے تک سارے سر دا ماتم آدھی علمانا کہ تا میرے پیر دا نا ہے بی بی آدھی میرے پیرا دا نا ہے آدھی قیدن پیرا دے بے پیرا اس لی انہ دا نا چاہ ایدی غریب ملا جے بی بی آدھی حسن دا ویر غازی دا ویر آدھی بد سمڑی نہ کر اے تا میرے پیر دے بھرا ہے اپنے بھرا دے پتران نہ ناچا جے دے بدا بیچ ماتم جائز ہوئے بی بی آدھی سجاد بابا علی اکبر دا بابا آدھی قیدن بھرا دیا دیا دا ناچا بی بی آدھی لنڈی کو برا دا بابا آئیو وچھڑی سگرا دا بابا آئیو شام دی قید میں
میرا مولا طاقت دے میں مین کر لوا اے برداشت کر لو ادی اللہ دن آئی ہوں اپنا ناچا ابھی ادی میرا نا سننا وقت کرسی چھوڑ شریر کرسی چھوڑیے زینب دی وال کھول شریر وال کھولے نوکرانی دی بابا سین دے گل چ بیبی آدھی لٹھی زینب دا ویر زینب دا نام آیا ہے پئی کد لئی ہے اپنے حجرے دا دوڑی ہے اس قرآن چایا ہے قرآن بلند ہویا ہے زینب دے سر دا چک